ਹੈਲੋ ਗਾਇਜ਼, ਅੱਜ ਤੁਹਾਨੂੰ ਸੁਣਾਵਾਂਗੇ ਸਕੋਰਪੀਓ ਐਨ 2026 ਮਾਡਲ ਡੀਜ਼ਲ ਇੰਜਨ ਦੀ ਸਾਊਂਡ। ਅੱਜ ਤੁਹਾਨੂੰ ਇਹਦੀ ਸਾਊਂਡ ਚੈੱਕ ਕਰਾਉਣੇ ਆ। ਐਵੇਂ ਦੀ ਸਾਊਂਡ ਹੈ, ਕਾफ़ी ਸਮੂਥ ਇੰਜਨ ਹੈ। 172 bhp ਪਾਵਰ ਹੈ, 370 Nm ਦਾ ਆਪਾਂ ਨੂੰ ਟੋਰਕ ਮਿਲਦਾ ਮੈਨੂਅਲ ਦੇ ਵਿੱਚ ਐਂਡ 400 Nm ਦਾ ਟੋਰਕ ਹੈ ਆਟੋਮੈਟਿਕ ਦੇ ਵਿੱਚ। ਕਾफ़ी ਪਾਵਰਫੁਲ ਇੰਜਨ ਹੈ, ਕਾफ़ी ਪੰਚੀ ਡਰਾਈਵਿੰਗ ਹੈ। ਬਾਕੀ ਕਿਵੇਂ ਲੱਗੀ ਇਹਦੀ ਸਾਊਂਡ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਬਾਕੀ ਫੁੱਲ ਰਿਵਿਊ ਇਹਦਾ ਮੈਂ ਵੀਡੀਓ ਪਾਈ ਹੈ YouTube ਚੈਨਲ ਤੇ। ਉੱਪਰ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹਦੀ ਫੁੱਲ ਵੀਡੀਓ ਦੇਖ ਸਕਦੇ ਹੋ। ਇਹਦੇ ਸਾਰੇ ਫੀਚਰ ਦਿਖਾਏ ਹੈ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ।